हाँ जी बेटे, अपना चैप्टर चल रहा है बायोडाइवर्सिटी एंड कंजर्वेशन। इसके अंदर बेटे अपना लास्ट आर्टिकल है आज एक्स सी टू कंजर्वेशन। एक्स सी टू पहला अपने देखो बायोडाइवर्सिटी कंजर्वेशन के दो मेथड्स होते हैं। कंजर्वेशन के दो मेथड्स केड़े-केड़े ने? एक है अपने को इन सी टू, मतलब उन्होंने प्लांट्स को या एनिमल्स को उनके नेचुरल हैबिटेट्स दो, बोटैनिकल जिहड़े भी अपने को नैचुरल वाइल्ड एरियाज ने उन्होंने प्रिजर्व करो, बायोसफीयर रिजर्व बनाओ, या अपने को जो नैशनल पार्क्स ने सेंचुरी एरियाज ने वो बनाए जाने चाहिए है। ठीक है, हुन अपने को सेकेंड है एक्स सी टू कंजर्वेशन। एक्स सी टू कंजर्वेशन के अंदर बेटे जेकर अपने को नैचुरल कंडीशन अवेलेबल नहीं है पर आपां प्रिजर्व करना जरूरी है तो आपां उन्हां आर्टिफिशियल कंडीशन दे के प्रिजर्व करें। जिवें कि फॉर एग्जाम्पल घर के अंदर सैक्रेड प्लांट्स लगाना। सैक्रेड प्लांट्स की हो गया घर के अंदर, जिवें मान लो तुलसी की ग्रोथ कराना कंपलसरी कर दो, सारे जिहड़ियां फैमिलीज ने वो सारे जिहड़े प्लांट्स पूजनीय है वह लगाएंगे ही लगाएंगे। तो दैट इज चाहे उन्होंने नैचुरल कंडीशन मिल रही है चाहे नहीं मिल रही, बट यू हैव टू ग्रो दैट। ठीक है, तो हम अपने को कई मैथड्स ने। फर्स्ट है बेटे वी हैव इज एक्स सी टू के अंदर सैक्रेड प्लांट्स एंड होम गार्डन्स। सैक्रेड प्लांट्स एंड होम गार्डन्स की घर के अंदर बागबानी है जड़ी वह की जाए ताकि आप प्लांट्स सिक्योर कर सके। ठीक है, सेकेंड मेथड है बेटे सीड बैंक फील्ड जीन बैंक एंड क्रायो प्रिजर्वेशन। फर्स्ट मेथड बिल्कुल इजी मेथड हो गया, सेकेंड मेथड है जीन बैंक सीड बैंक एंड क्रायो प्रिजर्वेशन। ध्यान न सुनियो, ये जो क्रायो प्रिजर्वेशन या अपने को जीन बैंक या जेन बैंक लिखा होंगे सीड बैंक के ऊपर क्वेश्चन आ जाता है। सीड बैंक जीन बैंक या क्रायो प्रिजर्वेशन की है? सीड बैंक नाम तो ही क्लियर है, सीड्स नू लंबे समय तक प्रोटेक्ट करना प्रिजर्व करना बाय यूजिंग सच काइंड ऑफ द केमिकल्स। ठीक है, उस तो बाद है बेटे जीन बैंक। जे तुम लग रहा है कि कोई प्लांट आने वाले टाइम के अंदर लुप्त हो जाएगा तो उसकी जीन्स नू अंडर ऑब्जर्वेशन अंडर केमिकल सुपरविजन है ना जिहड़े रिसर्च सेंटर्स ने वो जीन बैंक्स बनाए जाएंगे ते उत्थे जीन्स नू स्टोर किया जाऊगा कि अगर आने वाले टाइम के अंदर पर्टिकुलर प्लांट खत्म हो गया तो उन्हें आप किवें जनरेट कर सकते। फिर क्रायो प्रिजर्वेशन, देखो क्रायो प्रिजर्वेशन है जिहड़ा ये दोनों के अंदर यूज हो सकता है, ये एक मैथड है ये टेक्नीक है। क्रायो प्रिजर्वेशन होंगे बेटे -196 डिग्री सेंटीग्रेड से किसी भी चीज न बायोलॉजिकल चीज न प्रिजर्व करना, दैट इज कॉल्ड एज क्रायो प्रिजर्वेशन। लिक्विड नाइट्रोजन के अंदर पेपर के अंदर एक नंबर चाहता है वट इज क्रायो प्रिजर्वेशन, इट इज द प्रिजर्वेशन ऑफ बायोलॉजिकल मटीरियल अंडर 196 डिग्री सेंटीग्रेड इन लिक्विड नाइट्रोजन। इन्नी ज्यादा फ्रोजन कंडीशन है, देखो अपने इतने सर्दी च एक डिग्री आ जाता है या माइनस आ जाए -1 डिग्री आ जाए कितने कश्मीर वाली साइड से या कितने होर बर्फ जम जाती है, लोगों का रहना डिफिकल्ट हो जाता है, पानी है जरा बर्फ के अंदर कन्वर्ट हो जाता है। सोचो जो -196 हो गया तो जो तुम हाथ पाया तो वैसल्स ने जो डैमेज हो जाएगी, तो ये चों अपने सैंपल्स को कढ़ने लई ते रखन लई स्पेशल टाइप ऑफ ग्लव्स अवेलेबल होंगे ने, उन्होंने अंदर उन्होंने वीयर करके तुम अपना प्रिजर्वेशन है जरा कर सकते हो। तो अपने को बेटी इन सी टू कंजर्वेशन है जरा हर चीज लई जरा है वह आप वायबल नहीं होंगे। इन सी टू मतलब किसी प्लांट को नैचुरल कंडीशन च ग्रो करना हर जगह पर पॉसिबल नहीं है ना, जो प्लांट खत्म होने की तादाद पर है तो जिथे प्रॉब्लम्स ने उथे आप एक्स सी टू मैथड है जरा यूटिलाइज करा। एक्स सी टू मैथड की हो गया यही हो गया कि अंडर सम सर्कमस्टेंसिस इट इज द ऑल्टरनेटिव मैथड ऑफ कंजर्वेशन ऑफ द स्पीशीज। मतलब ये अंदर थोड़ा गिवन जो कंडीशन ने गिवन हो कि इस कंडीशन के अंदर तुम पर्टिकुलर प्लांट और एनिमल्स न सिक्योर कर सकते हो। इस तो बाद उन्होंने मतलब पर्टिकुलर कंडीशन देख
botanical garden, zoological parks, and this is first method. This is second method. Second method के अंदर हमने बोले तीन हो गए. Third method है बेटे botanical garden, zoological park. देखो बोटेनिकल गार्डन या जूलॉजिकल पार्क्स ने यूनिवर्सिटीज के अंदर या स्कूल्स के अंदर एक पर्टिकुलर एरिया होना चाहिए जिथे गिने चुने जो बच्चों को रिसर्च के अंदर हेल्प करते हैं वो प्लांट्स लगाए जाने चाहिए. मतलब वो सिक्योर होगी अंडर सम सर्कमस्टेंसिस दे आर सिक्योर. ठीक है, आर्टिफिशियली उन्होंने प्रोटेक्ट करने जरा स्कूल कॉलेज की मैनेजमेंट है वो पर्टिकुलर कंडीशन भी देंगे. ठीक है, चाहे उन्होंने किसी पर्टिकुलर जरा है चेंबर बना के रखन चेंबर के उपरों की सन पै रहा है. ठीक है, जिमें आप एग्रीकल्चरल यूनिवर्सिटी जाइए उत्थे बहुत जगह पर आर्टि जो बोटैनिकल गार्डन ने थोड़ा देखने को मिलेंगे. बोटैनिकल गार्डन के अंदर आर्टिफिशियल कंडीशन भी जनरेट की हुई होंगे ने ताकि पर्टिकुलर प्लांट्स को सिक्योर किया जा सके. ठीक है, बच्चों पढ़ाने स्पेशली. ठीक है, सेकेंड है बेटे जूलॉजिकल पार्क. जूलॉजिकल पार्क वो जगह होगी जिथे एनिमल्स को सिक्योर कर सकते हो अंडर गिवन कंडीशन. ठीक है, तो उन्होंने आर्टिफिशियली जंगल बना के दोगे कि वह उस कंडीशन के अंदर सरवाइव कर, नहीं सरवाइव करे तो उन्होंने डेथ हो जाएगी. ठीक है, उस तो बाद है बेटे एक्वेरियम. एक्वेरियम थोड़ा पता ही आप फिशिज न प्रिजर्व कर सकते हैं. डिफरेंट काइंड ऑफ फिशिज जो सारे आने वाले टाइम के अंदर खत्म हो जा उन्होंने आप नैचुरल वॉटर की बजाय आर्टिफिशियल वॉटर उन्होंने फीड मतलब मोस्टली सब ने एक्वेरियम देखा होगा. जेडे लोग भी एक्वेरियम बनाते हैं ना वो प्रॉपर फीड होंगी है उसका पानी भी चेंज करना पड़ता है आफ्टर सम टाइम. वो अंदर फीड है जी फिशिज के नंबर के अकॉर्डिंग पानी पैंती है कि चार ने तो तुम 10 ग्राम पाओगे उस तो ज़्यादा नहीं पाओगे ज़्यादा पाओगे तो भी उन्होंने टॉक्सीकेटेड होगा. वो अंदर उन्होंने नैचुरली ऑक्सीजन पंप भी दिता हुआ होंगे ताकि उन्होंने सह लैन क्योंकि वह चारों पासों बंद हो गया हूँ तुम देखा होगा नीचों की बबल्स आ रहे होंगे ने तो उन्होंने ऑक्सीजन दिखती होती है. जेडे लोग एक्वेरियम्स को प्रोटेक्ट नहीं करते मतलब वह पानी ना चेंज कर या फीड ना प्रोवाइड करन फिर उत्थे फिशेस ने जिहड़ियां उह गंदे पानी दे अंदर मर जांदियां ने क्योंकि टॉक्सिन्स क्रिएट होने स्टार्ट हो जांदे आ. हुण अपने कोल बेटे क्रायो प्रिजर्वेशन इज ए यूजफुल टेक्नीक ऑफ वेजिटेटिवली प्रोपेगेटेड क्रॉप्स सच एज पोटैटोज सीड्स ऑफ प्लांट्स स्पर्म्स एग्स इन -196 डिग्री टेंपरेचर. देखो इत्थे आपां ह्यूमन दी या स्पर्म्स दी गल क्यों कीती है बेटे क्योंकि जेडे ह्यूमन के अंदर टेक्नीक्स ने ना आप इनसीटू इनविट्रो फर्टिलाइजेशन पढ़ के आने इनविट्रो फर्टिलाइजेशन जेडे कपल्स के बेबी नहीं होंगे आप कहने कि वह स्पर्म बैंक चो या एग बैंक चो जड़ा है लेंदे है एग्स और स्पर्म्स बोरो करते हैं फिर उन्होंने मेट कराया जाता है फीमेल की कंडीशन के अकॉर्डिंग उसकी बॉडी के अंदर या किसी होर की बॉडी के अंदर इम्पलांट करते. तो देखो नैचुरली स्पर्म्स को प्रिजर्व करने भी क्रायो प्रिजर्वेशन यूज की जाती है. माइक भी तुम कद देखा भी हो क्रायो प्रिजर्वेशन का जो चेंबर होता है खोलते हैं तो धुआं टाइप निकलता है धुआं निकलता है. शायद तुम कदम टीवी पर जिमें कई एड्स आदि ने पंजाबी चैनल पर इनविट्रो फर्टिलाइजेशन वाले हॉस्पिटल्स दिया तो वह दसते हैं कि वी प्रिजर्व द स्पर्म्स एंड वी प्रिजर्व द एग्स इन क्रायो प्रिजर्वेशन. ठीक है बेटे, तो अगर नहीं सुनिया तो कदम उन्होंने एड थोड़े चैनल ना चेंज करियो प्रॉपरली सुनियो और थोड़ा जरा क्वेश्चन है ना इनविट्रो फर्टिलाइजेशन उन्होंने सॉल्व भी करूंगा. देखो इतों आने तो पहला देखो आप मेडिकल लैन तो पहले आप एड्स या मूवीज़ में यूजलैस समझते हो कुछ मूवीज़ में कुछ एड्स में पर हूँ तुम जेनेटिक्स पॉइंट ऑफ व्यू के कंजरवेशन पॉइंट ऑफ व्यू के टेक्निकल पॉइंट ऑफ व्यू के देखियो करो. बहुत सारिया मूवीज एवं दया ने बाकी ना देखो जिन्हों के अंदर तुम लग रहा है कि कोई डिजीज के नाल रिलेटेड है या कोई एड के अंदर कुछ एवं एवं का दसा जा रहा है जो सा एजुकेशन को लेकर हेल्पफुल है मस्ट वॉच दैट. चाहे थोड़ा टॉपिक तुम डिले कर दो पर उन्होंने जरूर देखा करो वो थोड़ा बहुत बेनीफिट मिलता है थोड़ा अद्धा कंसैप्ट
ਕਲੀਅਰ ਹੋ ਜਾਂਦਾ ਉੱਥੇ ਹੀ। ਕਈ ਵਾਰੀ ਹੋ ਸਕਦਾ ਹੈ ਕਿ ਮੇਰੇ ਘਰਾਂ ਨਾਲ ਵੀ ਆਪਣਾ ਕੋਈ ਕਨਸੈਪਟ ਮੰਨ ਲਓ ਨਾ ਕਲੀਅਰ ਹੋਏ, ਉੱਥੇ ਆਪਾਂ ਨੂੰ ਕਿਉਂਕਿ ਦਿਖਾਉਂਦੇ ਆ ਕਿ ਇਹ ਕ੍ਰਾਇਓ ਪ੍ਰਿਜ਼ਰਵੇਸ਼ਨ ਹੈ, ਇੱਥੇ ਅਸੀਂ ਐਵੇਂ ਸਪਾਰਮਸ ਨੂੰ ਸਟੋਰ ਕਰ ਰਹੇ ਹਾਂ, ਕਿਉਂਕਿ ਮੈਂ ਤਾਂ ਇੱਥੇ ਤੁਹਾਨੂੰ ਦਿਖਾ ਨਹੀਂ ਸਕਦੀ ਹੈਗੀ ਨਾ, ਤਾਂ ਉੱਥੇ ਉਹ ਐਡ ਦੇ ਅੰਦਰ ਤੁਹਾਨੂੰ ਪ੍ਰੋਪਰਲੀ ਦਿਖਾਇਆ ਹੋਇਆ ਹੁੰਦਾ। ਠੀਕ ਹੈ, ਤਾਂ ਉਸ ਤੋਂ ਬਾਅਦ ਹੈ ਬੇਟੇ, ਹਾਂ ਆਪਣੇ ਕੋਲ ਹੈ ਕਾਮਨ ਨੇਮ, ਸਾਇੰਟਿਫਿਕ ਨੇਮ ਆਫ ਐਮਫੀਬੀਅਨਸ, ਰੈਪਟਾਈਲਸ, ਬਰਡਸ, ਮੈਮਲਸ। ਤੁਹਾਡੇ ਕੋਲ ਬੇਟੇ ਇੱਕ ਟੇਬਲ ਬਣਿਆ ਹੋਇਆ ਹੈ ਪ੍ਰਦੀਪਸ ਦੀ ਬੁੱਕ ਦੇ ਅੰਦਰ, ਟੇਬਲ 16.5। ਠੀਕ ਹੈ, ਤਾਂ ਜਿਹਨਾਂ ਬੱਚਿਆਂ ਦੇ ਕੋਲ ਹੈ ਨਹੀਂ ਉਹ ਬੱਚੇ ਇੱਕ ਦੂਸਰੇ ਤੋਂ ਫੋਟੋਜ਼ ਕਲਿੱਕ ਕਰ ਲਿਓ। ਇੱਥੇ ਤੁਹਾਨੂੰ ਬਹੁਤ ਸਾਰੀਆਂ ਸਪੀਸ਼ੀਜ਼ ਦਿੱਤੀਆਂ ਹੋਈਆਂ ਨੇ ਬੇਟੇ, ਸਪੀਸ਼ੀਜ਼ ਦੇ ਬੋਟੈਨੀਕਲ ਨੇਮਸ ਜਾਂ ਜ਼ੂਲੋਜੀਕਲ ਨੇਮਸ ਨੇ ਜਿਹੜੇ ਉਹ ਦਿੱਤੇ ਹੋਏ ਨੇ। ਠੀਕ ਹੈ, ਜਿਵੇਂ ਐਮਫੀਬੀਅਨ ਦੇ ਅੰਦਰ, ਰੈਪਟਾਈਲ ਦੇ ਅੰਦਰ ਆ ਜਾਓ, ਆਪਣੇ ਕੋਲ ਹੈ ਪਾਈਥੋਨ, ਇਹਦੇ ਅੰਦਰ ਆ ਗਿਆ ਪਾਈਥੋਨ, ਮੋਰੂਰਸ। ਠੀਕ ਹੈ, ਉਸ ਤੋਂ ਬਾਅਦ ਹੈ ਮੋਨੀਟਰ ਲਿਜ਼ਰਡ, ਇਹਦਾ ਨਾਮ ਹੈ ਵਾਰਨਸ, ਫਲੇਵੀ ਸੈਂਸ ਐਂਡ ਅਦਰਸ। ਠੀਕ ਹੈ, ਤਾਂ ਜੋ ਵੀ ਨਾਮ ਹੈ ਦੋ ਤਿੰਨ ਨਾਮ ਤੁਸੀਂ ਯਾਦ ਕਰ ਲਿਓ, ਕਈ ਵਾਰੀ ਪੇਪਰ 'ਚ ਇੱਕ ਨੰਬਰ 'ਚ ਐਗਜ਼ਾਮਪਲ ਪੁੱਛ ਲਈ ਜਾਂਦੀ ਹੈ। ਉਸ ਤੋਂ ਬਾਅਦ ਹੈ ਬੇਟੇ ਹੋਟ ਸਪੋਟਸ ਆਫ ਬਾਇਓਡਾਈਵਰਸਿਟੀ, ਵੈਰੀ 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 ਇੰਪੋਰਟੈਂਟ ਕੁਐਸਚਨ। ਇੱਥੇ ਤੁਹਾਨੂੰ ਆਹ ਕੁਐਸਚਨ ਆਉਣ ਦੇ ਚਾਂਸਿਸ ਹੁੰਦੇ ਆ ਬੇਟੇ, ਵਟ ਡੂ ਯੂ ਮੀਨ ਬਾਈ ਜੈਨ ਬੈਂਕ, ਵਟ ਡੂ ਯੂ ਮੀਨ ਬਾਈ ਸੀਡ ਬੈਂਕ, ਐਂਡ ਵਟ ਡੂ ਯੂ ਮੀਨ ਬਾਈ ਕ੍ਰਾਇਓ ਪ੍ਰਿਜ਼ਰਵੇਸ਼ਨ, ਜਾਂ ਸਿੱਧਾ ਤੁਹਾਨੂੰ ਇਕੱਲਾ ਕ੍ਰਾਇਓ ਪ੍ਰਿਜ਼ਰਵੇਸ਼ਨ ਵੀ ਪੁੱਛ ਲੈਂਦੇ, ਜਾਂ ਹਾਊ ਡਸ ਕ੍ਰਾਇਓ ਪ੍ਰਿਜ਼ਰਵੇਸ਼ਨ ਹੈਲਪਸ ਇਨ ਜੈਨ ਬੈਂਕਿੰਗ ਐਂਡ ਸੀਡ ਬੈਂਕਿੰਗ। ਠੀਕ ਹੈ, ਹੁਣ ਸੈਕਿੰਡ ਕੁਐਸਚਨ ਦੱਸਦੀ ਹਾਂ, ਜੋ ਪੇਪਰ ਇਸ ਚੈਪਟਰ 'ਚੋਂ ਬੇਟੇ ਤੁਹਾਨੂੰ 5 to 7 ਮਾਰਕਸ ਦਾ ਕੰਮ ਆਉਂਦਾ ਹੀ ਆਉਂਦਾ। ਦੇਖੋ 15 ਨੰਬਰ ਦਾ ਟੋਟਲ ਕੰਮ ਆਉਣਾ ਹੈ, ਤਾਂ ਦੋ ਹੀ ਚੈਪਟਰਸ ਨੇ, ਤਾਂ ਓਬਵੀਅਸਲੀ ਇੱਕ ਚੈਪਟਰ 'ਚੋਂ 7 ਨੰਬਰ ਦਾ ਆਊਗਾ ਹੀ ਆਊਗਾ। ਠੀਕ ਹੈ, ਤਾਂ ਹੁਣ ਆਪਣੇ ਕੋਲ ਇੱਕ ਕੁਐਸਚਨ ਬਣਦਾ, ਹੋਟ ਸਪੋਟਸ ਕੀ ਹੁੰਦੇ ਨੇ? ਹੁਣ ਇਹਦੇ ਨਾਮ ਦੇ ਨਾਲ ਚੱਲਿਓ ਕਿ ਗਰਮ ਖੇਤਰ ਹੋਵੇ, ਹੋਟ ਸਪੋਟਸ ਕੀ ਨੇ? ਹੋਟ ਸਪੋਟਸ ਆਫ ਬਾਇਓਡਾਈਵਰਸਿਟੀ ਉਹ ਏਰੀਆਸ ਨੇ ਬੇਟੇ ਵਰਲਡ ਵਾਈਡ ਐਂਡ ਇਨ ਅਵਰ ਨੇਸ਼ਨ। ਹੋਟ ਸਪੋਟਸ ਆਫ ਬਾਇਓਡਾਈਵਰਸਿਟੀ ਆਰ ਸੱਚ ਏਰੀਆਸ ਇਨ ਅਵਰ ਨੇਸ਼ਨ ਇੰਡੀਆ ਐਂਡ ਇਨ ਵਰਲਡ ਵਾਈਡ, ਉਹ ਜਗ੍ਹਾ ਜਿੱਥੇ ਸਭ ਤੋਂ ਜ਼ਿਆਦਾ ਬਾਇਓਡਾਈਵਰਸਿਟੀ ਪ੍ਰੈਜੈਂਟ ਹੋ। ਮਤਲਬ ਡਿਫਰੈਂਟ ਡਿਫਰੈਂਟ ਟਾਈਪ ਆਫ ਐਨੀਮਲਸ, ਡਿਫਰੈਂਟ ਡਿਫਰੈਂਟ ਟਾਈਪ ਆਫ ਪਲਾਂਟਸ ਉੱਥੇ ਅਵੇਲੇਬਲ ਨੇ, ਤਾਂ ਉਹਨਾਂ ਨੂੰ ਹੋਟ ਸਪੋਟਸ ਕਹਿ ਦਿੰਦੇ ਆ। ਉਹ ਕਿਉਂ? ਕਿਉਂਕਿ ਦੇਖੋ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ ਪੰਜਾਬ ਦੀ, ਪੰਜਾਬ ਇਜ਼ ਨੋਟ ਹੋਟ ਸਪੋਟ। ਕਿਉਂ? ਕਿਉਂਕਿ ਪੰਜਾਬ 'ਚ ਆਪਾਂ ਜਨਵਰੀ ਤੋਂ ਸ਼ੁਰੂ ਕਰਦੇ ਹਾਂ, 12 ਮਹੀਨੇ ਨੇ, ਜਨਵਰੀ ਦੇ ਅੰਦਰ ਠੰਡ ਪੀਕ ਤੇ ਹੈ, ਫਰਵਰੀ ਦੇ ਅੰਦਰ ਠੰਡ ਸਲੋ ਹੋਣੀ ਸ਼ੁਰੂ ਹੋਗੀ, ਮਾਰਚ ਦੇ ਅੰਦਰ ਡਿਕਰੀਜ਼ ਹੋਗੀ, ਅਪ੍ਰੈਲ ਦੇ ਅੰਦਰ ਹੋਟ ਏ ਹੋਟ ਟੈਂਪਰੇਚਰ ਬਣਨਾ ਸ਼ੁਰੂ ਹੋ ਗਿਆ, ਮਈ ਦੇ ਅੰਦਰ ਹੋਟ ਟੈਂਪਰੇਚਰ ਹੈ ਜਿਹੜਾ ਉਹ ਇੱਥੇ ਆਪਾਂ ਲਿਖਦੇ ਹਾਂ ਕੋਲਡ, ਹੁਣ ਮਈ ਅਪ੍ਰੈਲ ਤੋਂ ਬਾਅਦ ਮਈ 'ਚ ਆ ਜਾਓ ਹੋਟ ਟੈਂਪਰੇਚਰ ਬਣਨਾ ਸ਼ੁਰੂ ਹੋ ਗਿਆ, ਫਿਰ ਅਪ੍ਰੈਲ ਤੋਂ ਬਾਅਦ ਮਈ 'ਚ ਹੋਰ ਜ਼ਿਆਦਾ ਹੋਟ ਹੋ ਗਿਆ, ਜੂਨ 'ਚ ਹੋਰ ਜ਼ਿਆਦਾ ਹੋਟ ਹੋ ਗਿਆ, ਚੱਲਦਾ ਗਿਆ ਅਕਤੂਬਰ 'ਚ ਆ ਕੇ ਫੇਡ ਡਾਊਨ, ਹਰ ਮਹੀਨੇ ਟੈਂਪਰੇਚਰ ਚੇਂਜ ਹੈ। ਇੱਥੇ ਤਾਂ ਸਿਰਫ ਉਹੀ ਚੀਜ਼ਾਂ ਗਰੋ ਕਰਨਗੀਆਂ ਜੋ ਸਰਦੀ 'ਚ ਗਰੋ ਕਰ ਸਕਦੀਆਂ ਨੇ ਜਾਂ ਜੋ ਗਰਮੀ 'ਚ ਗਰੋ ਕਰ ਸਕਦੀਆਂ ਨੇ। ਤਾਂ ਦੇਖੋ ਆਪਣੇ ਕੋਲ ਇੰਡੀਆ ਦੇ ਅੰਦਰ ਹੋਟ ਸਪੋਟਸ ਕਿੱਥੇ ਨੇ? ਬੈਂਗਲੋਰ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਕਿਉਂਕਿ ਇੱਥੇ ਸਾਰਾ ਸਾਲ ਜਿਹੜਾ ਟੈਂਪਰੇਚਰ ਹੈ ਉਹ ਕੋਂਸਟੈਂਟ ਰਹਿੰਦਾ ਹੈ, ਗਰਮੀ ਪੈਂਦੀ ਹੈ, ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਨਾਲ ਡਿਫਰੈਂਟ ਵਰਾਇਟੀਜ਼ ਆਫ ਪਲਾਂਟਸ ਨੇ ਜਿਹੜੇ ਉਹ ਗਰੋ ਕਰਦੇ। ਤਾਂ ਸੱਚ ਰੀਜਨਸ ਆਰ ਕਾਲਡ ਐਸ ਦਾ ਆਸਾਮ ਹੋ ਗਿਆ, ਠੀਕ ਹੈ, ਸੱਚ ਰੀਜਨਸ ਆਰ ਕਾਲਡ ਐਸ ਦਾ ਹੋਟ ਸਪੋਟਸ। ਠੀਕ ਹੈ, ਹੋਟ ਸਪੋਟਸ ਆਰ ਦੋਜ਼ ਰੀਜਨਸ ਆਫ ਰਿਚ ਬਾਇਓਡਾਈਵਰਸਿਟੀ ਵਿਚ ਹੈਵ ਬੀਨ ਡਿਕਲੇਅਰਡ ਸੈਂਸਿਟਿਵ ਡਿਊ ਟੂ ਡਾਇਰੈਕਟ ਔਰ ਇਨਡਾਇਰੈਕਟ ਇੰਟਰਫੇਰੈਂਸ ਆਫ ਹਿਊਮਨ ਐਕਟੀਵਿਟੀਜ਼। ਠੀਕ ਹੈ, ਹੋਟ ਸਪੋਟਸ ਤਾਂ ਹੈਗੇ ਨੇ, ਬਟ ਹਿਊਮਨ ਆਪਣੀਆਂ ਐਕਟੀਵਿਟੀਜ਼ ਕਰਕੇ ਇਹਨਾਂ 'ਚ ਇੰਟਰਫੇਅਰ ਕਰਦਾ, ਪੇੜ ਕੱਟਦਾ ਹੈ, ਅਰਬਨਾਈਜੇਸ਼ਨ ਕਰਦਾ, ਤਾਂ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਹੈ। ਠੀਕ ਹੈ, ਤਾਂ ਉਹਨਾਂ ਨੂੰ ਰੈੱਡ ਲਾਈਟ ਏਰੀਆਸ ਨੇ ਜਿਹੜਾ ਉਹ ਬਣਾ ਦੇਣਾ ਚਾਹੀਦਾ ਅਕੋਰਡਿੰਗ ਟੂ ਬਾਇਓ ਡਾਇਵਰਸਿਟੀ। ਠੀਕ ਹੈ, ਤਾਂ ਆਪਣੇ ਕੋਲ ਕੀ ਆ ਗਿਆ, ਇਹ ਹੋਟ ਸਪੋਟਸ ਕਿਉਂ ਨੇ? ਕਿਉਂਕਿ ਇੱਥੇ ਸਪੀਸ਼ੀਜ਼ ਡਾਇਵਰਸਿਟੀ ਹੈ, ਨੰਬਰ ਆਫ ਐਂਡੇਮਿਕ ਸਪੀਸ਼ੀਜ਼ ਜਿਹੜੇ ਉਸ ਖੇਤਰ 'ਚ ਪਾਏ ਜਾਣ ਵਾਲੇ ਸਪੀਸ਼ੀਜ਼ ਨੇ ਉਹ ਜ਼ਿਆਦਾ ਨੇ। ਉਸ ਤੋਂ ਬਾਅਦ ਹਿਊਮਨ ਜੇਕਰ ਉਹਨਾਂ ਨੂੰ ਲੂਜ਼ ਕਰਦਾ ਤਾਂ ਉਹਨਾਂ ਦੀ ਸਪੀਸ਼ੀਜ਼ ਦੀ ਜਿਹੜੀ ਹੈਬਿਟ ਹੈ ਉਹ ਲੂਜ਼ ਹੋ ਸਕਦੀ ਹੈ, ਐਂਡ ਡਿਗਰੀ ਆਫ ਐਕਸਪਲੋਇਟੇਸ਼ਨ ਆਫ ਸਪੀਸ਼ੀਜ਼ ਆਉਣ ਵਾਲੇ ਟਾਈਮ ਦੇ ਅੰਦਰ ਖਤਮ ਹੋ ਸਕਦੀ ਹੈ। ਤੁਸੀਂ ਇੱਥੇ ਲਰਨ ਕੀ ਕਰਨਾ ਬੇਟੇ? ਤੁਸੀਂ ਲਰਨ ਕਰਨਾ ਵਟ ਆਰ ਹੋਟ ਸਪੋਟਸ, ਅਤੇ ਉਹਨਾਂ ਦੇ ਨਾਮ ਯਾਦ ਕਰਨੇ ਹੈ। ਆਪਣੇ ਕੋਲ ਹੋਟ ਸਪੋਟਸ ਨੇ ਵੈਸਟਰਨ ਘਾਟਸ, ਅਗਰ ਆਪਾਂ ਵਰਲਡ ਵਾਈਡ ਗੱਲ ਕਰੀਏ ਤਾਂ ਸ਼੍ਰੀਲੰਕਾ ਅਤੇ ਇੰਡੋ ਬਰਮਾ ਬਾਰਡਰ ਦੇ ਉੱਪਰ ਵੈਸਟਰਨ ਘਾਟ, ਆਪਣੇ ਕੋਲ ਈਸਟਰਨ ਹਿਮਾਲਿਆਸ, ਠੀਕ ਹੈ, ਐਂਡ ਦਾ ਵੈਸਟਰਨ ਘਾਟਸ, ਜਿਹੜੇ ਉਹ ਖੇਤਰ ਨੇ ਜਿਨ੍ਹਾਂ ਦੇ ਅੰਦਰ ਸਭ ਤੋਂ ਜ਼ਿਆਦਾ ਬਾਇਓਡਾਈਵਰਸਿਟੀ ਪਾਈ ਜਾਂਦੀ ਹੈ, ਦੋਨਾਂ ਨੂੰ ਖਤਰਾ ਨਹੀਂ ਹੈ। ਠੀਕ ਹੈ, ਉਸ ਤੋਂ ਬਾਅਦ ਹੈ ਬੇਟੇ ਇੰਡੀਆ ਦੇ ਅੰਦਰ, ਇੰਡੀਆ ਦੇ ਅੰਦਰ ਹੈ ਮਹਾਰਾਸ਼ਟਰ, ਕਰਨਾਟਕਾ,
ਜਿਹੜੇ ਬਾਇਓਡਾਇਵਰਸਿਟੀ ਹੌਟ ਸਪੌਟਸ ਨੇ ਠੀਕ ਹੈ ਹੁਣ ਆਪਣੇ ਕੋਲ ਬੇਟੇ ਇੱਕ ਟੇਬਲ ਆ ਗਿਆ ਉਹ ਟੇਬਲ ਕੀ ਹੈ ਤੁਹਾਨੂੰ ਐਗਜ਼ਾਮੀਨੇਸ਼ਨ ਪੁਆਇੰਟ ਆਫ ਵਿਊ ਦੇ ਨਾਲ ਵਾਟ ਇਜ਼ ਬਾਇਓਡਾਇਵਰਸਿਟੀ ਐਕਸਪਲੇਨ ਦਾ ਮੈਥਡਸ ਟੂ ਕੰਜ਼ਰਵ ਦਾ ਬਾਇਓਡਾਇਵਰਸਿਟੀ ਠੀਕ ਹੈ ਜਿਹੜਾ ਮੈਂ ਸ਼ੁਰੂ ਕੀਤਾ ਸੀਗਾ ਟੇਬਲ ਇਹੀ ਟੇਬਲ ਹੈ ਬੇਟੇ ਕਿ ਬਾਇਓਡਾਇਵਰਸਿਟੀ ਨੂੰ ਕੰਜ਼ਰਵ ਕਰਨ ਦੇ ਦੋ ਮੈਥਡਸ ਨੇ ਇਨ ਸੀਟੂ ਮੈਥਡਸ ਨੇ ਐਂਡ ਐਕਸ ਸੀਟੂ ਮੈਥਡ ਹੈ ਇਨ ਸੀਟੂ ਦੇ ਅੰਦਰ ਤਿੰਨ ਮੈਥਡਸ ਨੇ ਬਾਇਓਸਫੀਅਰ ਰਿਜ਼ਰਵਸ ਸੈਕਰੇਟ ਗਰੂਵਸ ਐਂਡ ਨੈਸ਼ਨਲ ਪਾਰਕਸ ਠੀਕ ਹੈ ਬਾਇਓਸਫੀਅਰ ਰਿਜ਼ਰਵਸ ਆਪਾਂ ਨੇ ਗੱਲ ਕੀਤਾ ਸੀ ਨਾ ਕੋਰ ਏਰੀਆ ਬਫਰ ਜ਼ੋਨ ਟ੍ਰਾਂਜ਼ੀਸ਼ਨ ਜ਼ੋਨ ਬਾਇਓਸਫੀਅਰ ਰਿਜ਼ਰਵ ਉਸ ਤੋਂ ਬਾਅਦ ਸੈਕਿੰਡ ਹੈ ਬੇਟੇ ਆਪਣੇ ਕੋਲ ਇਨ ਸੀਟੂ ਪ੍ਰੈਜ਼ਰਵੇਸ਼ਨ ਦੇ ਅੰਦਰ ਵੀ ਹੈਵ ਦਾ ਸੈਕਰੇਟ ਗਰੂਵਸ ਐਂਡ ਸੈਕਰੇਟ ਲੇਕਸ ਉਹ ਚੀਜ਼ਾਂ ਜਿਹੜੀਆਂ ਨੈਚੁਰਲੀ ਪ੍ਰੈਜ਼ੈਂਟ ਨੇ ਸੈਕਰੇਟ ਗਰੂਵਸ ਸੈਕਰੇਟ ਲੇਕਸ ਠੀਕ ਹੈ ਇਸ ਤੋਂ ਬਾਅਦ ਆਪਣੇ ਕੋਲ ਨੈਸ਼ਨਲ ਪਾਰਕ ਸੈਂਚੁਰੀ ਏਰੀਆਜ਼ ਐਕਸੈਕਟਰਾ ਠੀਕ ਹੈ ਜਿਹੜੀਆਂ ਨੈਚੁਰਲੀ ਪ੍ਰੈਜ਼ੈਂਟ ਨੇ ਐਕਸ ਸੀਟੂ ਦੇ ਅੰਦਰ ਆਪਾਂ ਹੁਣੇ ਕਰਕੇ ਆਏ ਹਾਂ ਵੀ ਹੈਵ ਇਸ ਜੀਨ ਬੈਂਕ ਸੀਡ ਬੈਂਕ ਕ੍ਰਾਇਓ ਪ੍ਰੈਜ਼ਰਵੇਸ਼ਨ ਜੀਨ ਬੈਂਕ ਸੀਡ ਬੈਂਕ ਕ੍ਰਾਇਓ ਪ੍ਰੈਜ਼ਰਵੇਸ਼ਨ ਫਸਟ ਮੈਥਡ ਸੈਕਿੰਡ ਮੈਥਡ ਆ ਜੋ ਕਿਹੜਾ ਸੀਗਾ ਹੋਮ ਗਾਰਡਨਸ ਕਿਚਨ ਗਾਰਡਨਸ ਠੀਕ ਹੈ ਸੈਕਰੇਟ ਪਲਾਂਟਸ ਨੂੰ ਸਿਕਿਓਰ ਕਰਨਾ ਹੋਮ ਗਾਰਡਨਸ ਸ਼ੁੱਡ ਬੀ ਮੇਡ ਥਰਡ ਮੈਥਡ ਕੀ ਸੀਗਾ ਬੇਟੇ ਆਪਣੇ ਕੋਲ ਐਕੁਏਰੀਅਮ ਬਣਾਏ ਜਾਣ ਬੋਟੈਨੀਕਲ ਗਾਰਡਨਸ ਬਣਾਏ ਜਾਣ ਦੀਜ਼ ਆਰ ਦਾ ਥਰਡ ਮੈਥਡਸ ਠੀਕ ਹੈ ਤੁਹਾਨੂੰ ਪੇਪਰ ਦੇ ਅੰਦਰ ਫਲੋ ਚਾਰਟ ਬਣਾਓਗੇ ਉਸ ਤੋਂ ਬਾਅਦ ਐਕਸਪਲੇਨ ਕਰਨਾ ਸ਼ੁਰੂ ਕਰਦੇ ਹੋ ਤੁਹਾਨੂੰ ਨੰਬਰ ਜ਼ਿਆਦਾ ਮਿਲਣਗੇ ਠੀਕ ਹੈ ਉਸ ਤੋਂ ਬਾਅਦ ਹੈ ਬੇਟੇ ਨੈਸ਼ਨਲ ਐਂਡ ਇੰਟਰਨੈਸ਼ਨਲ ਐਫਰਟਸ ਫਾਰ ਕੰਜ਼ਰਵਿੰਗ ਦਾ ਬਾਇਓਡਾਇਵਰਸਿਟੀ ਦੇਖੋ ਅਗਰ ਬਾਇਓਡਾਇਵਰਸਿਟੀ ਖਤਮ ਹੋ ਜੂਗੀ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਤਾਂ ਓਬਵੀਅਸਲੀ ਕਮੇਟੀਜ਼ ਬਣਨਗੀਆਂ ਉਹ ਕਮੇਟੀਜ਼ ਕੀ ਕਰਨਗੀਆਂ ਬੈਨ ਲਗਾ ਦੇਣਗੀਆਂ ਉਹ ਕਮੇਟੀਜ਼ ਕਰਨਗੀਆਂ ਵੀ ਇਸ ਏਰੀਆ ਦੇ ਅੰਦਰ ਜਿਹੜਾ ਨੈਸ਼ਨਲ ਪਾਰਕ ਹੈ ਜੇ ਇੱਥੇ ਕੋਈ ਵੀ ਕਿਸੇ ਨੇ ਇਲੀਗਲ ਐਕਟੀਵਿਟੀ ਕੀਤੀ ਤਾਂ ਅਸੀਂ ਉਹਦੇ ਉੱਪਰ ਚਾਰਜ ਕਰਾਂਗੇ ਅਸੀਂ ਉਹਨੂੰ ਸਜ਼ਾ ਕਰਾਂਗੇ ਉਹਨੂੰ ਫਾਈਨ ਕਰਾਂਗੇ ਤਾਂ ਦੈਟ ਇਜ਼ ਦਾ ਆਪਣੇ ਕੋਲ ਬੇਟੇ ਵੀ ਹੈਵ ਇਸ ਯੂ ਐਮ ਸੀ ਈ ਡੀ ਯੂਨਾਈਟਿਡ ਨੇਸ਼ਨ ਕਾਨਫਰੰਸ ਔਨ ਇਨਵਾਇਰਮੈਂਟ ਐਂਡ ਡਿਵਲਪਮੈਂਟ ਜਿਨ੍ਹਾਂ ਨੇ ਇੱਕ ਅਰਥ ਸਮਿਟ ਪਾਸ ਕੀਤਾ ਸੀਗਾ ਇਨ ਏਰੀਆ ਆਪਣੇ ਕੋਲ ਬ੍ਰਾਜ਼ੀਲ ਠੀਕ ਹੈ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਬਾਇਓਡਾਇਵਰਸਿਟੀ ਆ ਬਾਇਓਲੋਜੀਕਲ ਕੰਜ਼ਰਵੇਸ਼ਨ ਹੈ ਇਹਨੂੰ ਬਚਾਇਆ ਜਾਣਾ ਚਾਹੀਦਾ ਹੈ ਤਾਂ ਕਿ ਆਪਣੇ ਕੋਲ ਜੈਨੇਟਿਕ ਰਿਸੋਰਸਿਸ ਨੂੰ ਜਿਹੜੇ ਆਉਣ ਵਾਲੇ ਟਾਈਮ 'ਚ ਖਤਮ ਹੋ ਜਾਣ ਉਹਨਾਂ ਨੂੰ ਹੁਣ ਵਾਲੀ ਜਨਰੇਸ਼ਨ ਤੇ ਆਉਣ ਵਾਲੀ ਜਨਰੇਸ਼ਨ ਈਜ਼ੀਲੀ ਜਿਹੜਾ ਹੈ ਉਹਨਾਂ ਦੇ ਉੱਪਰ ਗ੍ਰਿਪ ਪਾ ਸਕਣ ਉਹਨਾਂ ਨੂੰ ਜਾਣ ਸਕਣ ਉਹਨਾਂ ਨੂੰ ਪਹਿਚਾਣ ਸਕਣ ਉਹ ਖਤਮ ਨਾ ਹੋ ਜਾਣ ਤੇ ਬਾਇਓਡਾਇਵਰਸਿਟੀ ਦਾ ਜਿਹੜਾ ਯੂਜ਼ ਹੈ ਉਹ ਸਭ ਨੂੰ ਪਤਾ ਲੱਗੇ ਤਾਂ ਇਹਦੇ ਇੰਡੀਆ ਦੇ ਅੰਦਰ ਕਿਹੜੀ ਕਿਹੜੀ ਜਗ੍ਹਾ ਤੇ ਬੇਟੇ ਕੇਰਲਾ ਦੇ ਅੰਦਰ ਹੈ ਫੋਰਮ ਆਫ ਪੁਟਾਵਮ ਵਿਲੇਜ ਉਸ ਤੋਂ ਬਾਅਦ ਹੈ ਫਾਊਂਡੇਸ਼ਨ ਆਫ ਰੀਵਾਈਟਲਾਈਜੇਸ਼ਨ ਆਫ ਲੋਕਲ ਹੈਲਥ ਟ੍ਰੈਡੀਸ਼ਨ ਬੈਂਗਲੋਰ ਐਂਡ ਸੈਂਟਰ ਆਫ ਇੰਡੀਅਨ ਨੌਲੇਜ ਸਿਸਟਮ ਦੈਟ ਇਜ਼ ਇਨ ਚੇਨਈ ਠੀਕ ਹੈ ਤਾਂ ਇਹ ਜਗ੍ਹਾ ਤੇ ਇਸ ਤੋਂ ਇਲਾਵਾ ਬੀਜ ਬਚਾਓ ਅੰਦੋਲਨ ਤੇਹਰੀ ਗੜਵਾਲ ਐਂਡ ਗ੍ਰੀਨ ਫਾਊਂਡੇਸ਼ਨ ਬੈਂਗਲੋਰ ਤਾਂ ਇਹ ਜਗ੍ਹਾ ਦੇ ਅੰਦਰ ਇਹਨਾਂ ਦੇ ਉੱਪਰ ਕੰਮ ਚੱਲ ਰਿਹਾ ਹੈ ਕਿਉਂਕਿ ਇਹਨਾਂ ਦੇ ਅੰਦਰ ਹੀ ਨੇ ਨਾ ਏਰੀਆਜ਼ ਹੀ ਇੱਥੇ ਨੇ ਹੌਟਸਪੌਟਸ ਹੀ ਇੱਥੇ ਨੇ ਤਾਂ ਓਬਵੀਅਸਲੀ ਉਹ ਹੋਰ ਰੀਜਨਸ ਹੀ ਉਹਨਾਂ ਦੇ ਉੱਪਰ ਵਰਕ ਕਰਨਗੇ ਅਗਲਾ ਫੇਰ ਇੰਪੋਰਟੈਂਟ ਕੁਐਸਚਨ ਹੈ 2-3 ਮਾਰਕਸ ਦੇ ਅੰਦਰ ਵਟ ਆਰ ਰੈਮਸਰ ਸਾਈਟਸ ਜਾਂ ਰਾਮਸਰ ਸਾਈਟਸ ਪਹਿਲਾਂ ਤਾਂ ਇਹ ਨਾਮ ਕੀ ਹੈ ਫਿਰ ਆਪਾਂ ਇਹਨੂੰ ਡਿਸਕਸ ਕਰਦੇ ਹਾਂ ਇਰਾਨ ਦੇ ਅੰਦਰ ਨਾ ਆਈ ਥਿੰਕ ਦੈਟ ਇਜ਼ ਇਰਾਨ ਇਰਾਨ ਦੇ ਅੰਦਰ ਬੇਟੇ ਹਾਂ ਓਰਿਜਨਲ ਕਨਵੈਨਸ਼ਨ ਸਾਈਨਡ ਇਨ ਰਾਮਸਰ ਇਰਾਨ ਵਾਸ ਲੇਟਰ ਅਮੈਂਡਡ ਇਨ 1982 ਐਂਡ ਅਗੇਨ ਇਨ 1987 ਇਹ ਬੇਟੇ ਉਹ ਏਰੀਆ ਹੈ ਜਿਹਨੂੰ ਆਪਾਂ ਵੈਟ ਲੈਂਡ ਕਹਿੰਦੇ ਹਾਂ ਵੈਟ ਲੈਂਡ ਦਾ ਮਤਲਬ ਕੀ ਹੈ ਇਰਾਨ ਦੇ ਅੰਦਰ ਇੱਕ ਏਰੀਆ ਸੀ ਰਾਮਸਰ ਉਸ ਜਗ੍ਹਾ ਤੇ ਪਹਿਲੀ ਵੈਟ ਲੈਂਡ ਦੇਖੀ ਗਈ ਸੀ ਵੈਟ ਲੈਂਡ ਕੀ ਹੈ ਜਿੱਥੇ ਪਾਣੀ ਆਪਣੇ ਆਪ ਚਲਾ ਜਾਏ ਪਾਣੀ ਦੀ ਖੱਡ ਹੋ ਗਈ ਠੀਕ ਹੈ ਮਤਲਬ ਅਗਰ ਮੰਨ ਲਓ ਕੋਈ ਉਚਾਈ ਤੇ ਏਰੀਆ ਹੈ ਇੱਕ ਏਰੀਆ ਇੱਥੇ ਹੈ ਇੱਕ ਘਰ ਇੱਥੇ ਬਣੇ ਹੋਏ ਨੇ ਇੱਕ ਇੱਥੇ ਹੈ ਬਾਰਿਸ਼ ਆਈ ਬਹੁਤ ਜ਼ੋਰ ਦੀ ਉੱਪਰੋਂ ਦੀ ਪਾਣੀ ਆਇਆ ਜੇ ਮੰਨ ਲਓ ਨੀਚੇ ਰਾਮਸਰ ਸਾਈਟ ਜਾਂ ਵੈਟ ਲੈਂਡ ਨਹੀਂ ਹੈਗਾ ਠੀਕ ਹੈ ਤਾਂ ਇਹ ਏਰੀਆ ਤਾਂ ਤਬਾਹ ਹੋ ਜੂਗਾ ਜਿਵੇਂ ਅੱਜ ਕੱਲ੍ਹ ਹੋ ਰਿਹਾ ਪੰਜਾਬ ਦੇ ਅੰਦਰ ਹਰੀਕੇ ਪੱਤਣ ਸਭ ਨੇ ਸੁਣਿਆ ਹੋਣਾ ਰਾਮਸਰ ਸਾਈਟ ਹੈ ਉੱਥੇ ਬਹੁਤ ਸਾਰਾ ਫਲੱਡਸ ਦਾ ਪਾਣੀ ਪੰਜਾਬ ਦਾ ਪ੍ਰਿਜ਼ਰਵ ਹੋ ਜਾਂਦਾ ਕਈ ਕਈ ਵਾਰ ਤਾਂ ਉਹ ਸੁੱਕੀ ਵੀ ਪਈ ਹੁੰਦੀ ਹੈ ਜਦੋਂ ਫਲੱਡਸ ਵਗੈਰਾ ਨਹੀਂ ਆਉਂਦੇ ਜੇ ਮੰਨ ਲਓ ਉਹ ਨਾ ਹੋਏ ਦੈਨ ਵਟ ਵਿਲ ਬੀ ਦੇਅਰ
पानी जिहड़ा है ओह हर एरिया नूं तबाह कर दूगा। जदों उत्थे देखो खतरे दे निशान भी बने हुए हुंदे ने, अगर तुसीं कदी अमृतसर वाली साइड ते गए हो तां रस्ते च आउंदा है हरिके पत्तन, इधरले एरिया चों आउंदा जांदे हुए अमृतसर जांदे हुए, बहुत बड़ा रीजन है बेटे, पानी ही पानी है ਉਹਦੇ ਅੰਦਰੋਂ ਦੀ। ਕਈ ਵਾਰੀ ਪਹਿਲਾਂ ਦੇ ਜ਼ਮਾਨੇ 'ਚ ਨਾ ਟੈਰਰਿਜ਼ਮ ਟੈਰਰਿਸਟ ਵੀ ਕਈ ਕੰਟਰੀਜ਼ ਦੇ ਉੱਥੋਂ ਦੀ ਆ ਜਾਂਦੇ ਸੀ, ਹੁਣ ਤਾਂ ਆਏ ਉਹਨੋਂ ਤਾਂ ਉਹ ਬਹੁਤ ਬੜਾ ਰੀਜਨ ਹੈ ਜਿਹਨੂੰ ਵੇਸਟ ਕੀਤਾ ਗਿਆ ਹੈ, ਪਰ ਉਹ ਵੇਸਟ ਨਹੀਂ ਹੈ, ਬਹੁਤ ਯੂਜ਼ੇਬਲ ਹੈ। ਉਹ ਦੇਖੋ ਪੰਜਾਬ ਦੇ ਕਿੰਨੇ ਏਰੀਆਜ਼ ਨੂੰ ਫਲੱਡ ਆਉਣ ਤੋਂ ਪ੍ਰੋਟੈਕਟ ਕਰ ਰਿਹਾ ਹੈ, ਤਾਂ ਪਾਣੀ ਉੱਥੇ ਆ ਜਾਂਦਾ। ਜੇਕਰ ਉਹ ਇੱਕ ਨਿਸ਼ਾਨ ਤੱਕ ਪਾਣੀ ਆ ਗਿਆ ਤਾਂ ਨੇੜੇ ਤੇੜੇ ਦੇ ਲੋਕਾਂ ਨੂੰ ਅਲਰਟ ਵੀ ਦਿੰਦੇ ਹੈ ਕਿ ਪਾਣੀ ਅਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ, ਰੈੱਡ ਸਾਈਨ ਤੋਂ ਉੱਪਰ ਚਲਾ ਗਿਆ, ਤੁਸੀਂ ਏਰੀਆ ਖਾਲੀ ਕਰ ਦਿਓ, ਤੁਸੀਂ ਡੁੱਬ ਸਕਦੇ ਹੋ। ਠੀਕ ਹੈ, ਤਾਂ ਹਜੇ ਤੱਕ ਵੈਸੇ ਰੀਸੈਂਟਲੀ ਕਦੇ ਐਵੇਂ ਸੁਣਨ 'ਚ ਨਹੀਂ ਆਇਆ, ਬਟ ਆ ਵੀ ਸਕਦੇ। ਜਿਵੇਂ ਦੇਖੋ ਕਈ ਏਰੀਆਜ਼ ਦੇ ਅੰਦਰ ਹਰ ਸਾਲ ਫਲੱਡ ਆਉਂਦੇ ਆ, ਤਾਂ ਕਿਉਂਕਿ ਉਹਨਾਂ ਨੇ ਰਾਮਸਰ ਸਾਈਟਸ ਹੋ ਸਕਦਾ ਉੱਥੇ ਹੋ ਨਹੀਂ ਨਾ, ਤਾਂ ਉਹ ਪਾਣੀ ਹੈ ਜਿਹੜਾ ਉਹ ਪ੍ਰਿਜ਼ਰਵ ਨਹੀਂ ਹੁੰਦਾ। ਤਾਂ ਰਾਮਸਰ ਸਾਈਟਸ ਕੀ ਨੇ ਬੇਟੇ? ਦੇ ਆਰ ਇੰਟਰਨੈਸ਼ਨਲ, ਦੈਟ ਇਜ਼ ਦਾ ਇੰਟਰਨੈਸ਼ਨਲ ਇੰਪੋਰਟੈਂਸ ਆਫ ਦੈਟ ਇਜ਼ ਇੰਕਲੂਡਿਡ ਇਨ ਦਾ ਰਾਮਸਰ ਲਿਸਟ। ਤਾਂ ਆਪਣੇ ਕੋਲ ਕੀ ਹੈ? ਵੈਟਲੈਂਡਸ, natural or temporary, are present everywhere from the tundra to tropics. ठीक है, तो ये marshy areas नहीं जिथे पानी नू preserve किता जा सकता है, इन man-made sites भी हुंदियां ने। ठीक है, तो first time मैंने ये राम दे अंदर notice किता गया सी, इसके बाद बहुत सारी जगह ते Ramsar sites ने जेड़ियां वो artificially भी create कितियां गईयां ने, so as to preserve and so as to protect the nations. बस चो नीचे कई बार अगर सुखा हो ना तो उ बहुत सारे टर्टल्स है, इना सोहना व्यू होंगे बस चो देखने, मैं कदम रुक के देखा नहीं, तो उत्थे देखो तो बहुत सारे टर्टल्स कछू घूमे जिन्हों कहते हैं उत्थे बैठे होंगे ने आराम नाल गर्दन उपर करके धुप सेक रहे होंगे ने। तो दैट इज वन ऑफ द रामसर साइट्स इन इंडिया। तो इंडिया के अंदर रामसर साइट कितने हैं बेटे? पंजाब च है हरिके लेक, उस तो बाद कांजली इन रोपड़। ठीक है, हरिके लेक, कांजली, रोपड़, उस तो बाद है राजस्थान के अंदर है कोलैडो नैशनल पार्क, सांबर लेक कहते हैं, तमिलनाडु के अंदर है पॉइंट कैलिमेर सेंचुरी, त्रिपुरा के अंदर है रुद्र सागर लेक, उत्तर प्रदेश के अंदर है बेटे अंबागंगा रिवर, आंध्र प्रदेश के अंदर है कोलैरो लेक। ਤੁਸੀਂ ਕੋਈ ਵੀ ਆਪਣੀ ਮਰਜ਼ੀ ਦੀਆਂ 3 to 4 ਐਗਜ਼ਾਮਪਲਸ ਨੇ ਜਿਹੜੀਆਂ ਉਹ ਰਾਮਸਰ ਸਾਈਟਸ ਦੀਆਂ ਲਰਨ ਕਰਦੀਆਂ ਨੇ। ਠੀਕ ਹੈ ਬੇਟੇ, ਤਾਂ ਆਪਣੇ ਕੋਲ ਰਾਮਸਰ ਸਾਈਟਸ ਬਣਾਈਆਂ ਕਿਉਂ ਹੋਈਆਂ ਨੇ? ਤਾਂ ਕਿ ਵੈਟਲੈਂਡਸ ਬਣਨ, ਇੰਟਰਨੈਸ਼ਨਲ ਇੰਪੋਰਟੈਂਸ ਹੋਏ ਉਹਨਾਂ ਦੀ, ਅਤੇ ਜਿਹੜੀ ਵੀ ਜਗ੍ਹਾ ਹੈ ਉਹਨੂੰ ਪ੍ਰੋਟੈਕਟ ਕੀਤਾ ਜਾ ਸਕੇ ਫਰੋਮ ਦਾ ਅਨਨੈਚੁਰਲ ਇੰਸੀਡੈਂਸਿਸ। ਠੀਕ ਹੈ ਬੇਟੇ, ਤਾਂ ਦੇ ਆਰ ਦਾ ਨੈਚੁਰਲ ਔਰ ਆਰਟੀਫਿਸ਼ੀਅਲ ਵੈਟਲੈਂਡਸ ਕ੍ਰੀਏਟਿਡ। ਠੀਕ ਹੈ, ਤਾਂ ਦੇ ਆਰ ਕਾਲਡ ਇਜ਼ ਦਾ ਰਾਮਸਰ ਸਾਈਟਸ। ਠੀਕ ਹੈ, ਸੋ ਦੈਟਸ ਆਲ ਅਬਾਊਟ ਦਾ ਚੈਪਟਰ, ਚੈਪਟਰ ਇਜ਼ ਓਵਰ। ਹੁਣ ਤੁਸੀਂ ਬੇਟੇ ਜੋ ਵੀ ਤੁਹਾਡਾ ਡਾਊਟ ਹੈ ਉਹ ਕੱਲ੍ਹ ਦੀ ਕਲਾਸ ਦੇ ਅੰਦਰ, ਨੈਕਸਟ ਕਲਾਸ ਦੇ ਅੰਦਰ ਮੈਨੂੰ ਕਲੀਅਰ ਕਰ ਲਿਓ। ਹੁਣ ਆਪਾਂ ਪਹਿਲਾਂ ਬਾਇਓਟੈਕ ਦੇ ਟੈਸਟ ਲਵਾਂਗੇ, ਪਲੱਸ ਤੁਹਾਨੂੰ ਨੋਟਸ ਦੇਵਾਂਗੇ, ਪਲੱਸ ਤੁਹਾਡੀ ਜਿਹੜੀ ਲਾਸਟ ਚੈਪਟਰ ਹੈ ਉਹ ਪਹਿਲਾਂ ਸ਼ੁਰੂ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਨਵਾਇਰਮੈਂਟ ਐਂਡ ਇਕੋਲੋਜੀ ਲਾਸਟ 'ਚ ਕਰਾਂਗੇ। ਠੀਕ ਹੈ, ਪਹਿਲਾਂ ਆਪਾਂ ਔਰਗੈਨਿਜ਼ਮਸ ਐਂਡ ਪੋਪੂਲੇਸ਼ਨ ਕਰਾਂਗੇ। ਠੀਕ ਹੈ, ਥੈਂਕ ਯੂ।